ਮੈਂ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਾਂ। ਅਸੀਂ 2-3 ਸਾਲ ਤੋਂ ਮੋਹਨ ਗੁਪਤਾ ਜੀ ਦਾ ਨੈਚੁਰਲ ਲਾਈਫ ਸਟਾਈਲ ਦਾ ਫੋਲੋ ਕਰ ਰਹੇ ਹਾਂ। ਇੱਕ ਹਫ਼ਤਾ ਪਹਿਲਾਂ ਮੈਨੂੰ ਡੇਂਗੂ ਬੁਖਾਰ ਹੋ ਗਿਆ ਸੀ, ਜਿਸ ਦਾ ਇਲਾਜ ਅਸੀਂ ਨੈਚੁਰਲ ਲਾਈਫ ਸਟਾਈਲ ਦੇ ਨਾਲ ਹੀ ਕੀਤਾ। ਇਸ ਵਿੱਚ ਕੋਈ ਦਵਾਈ, ਕੋਈ ਟੀਕਾ, ਕੋਈ ਗੋਲੀ ਨਹੀਂ ਲੈਣੀ ਪਈ। ਮੇਰੇ ਸੈੱਲ ਘਟ ਗਏ ਸੀ, 45,000 ਰਹਿ ਗਏ ਸੀ। ਫਿਰ ਮੋਹਨ ਗੁਪਤਾ ਜੀ ਨਾਲ ਗੱਲ ਹੋਈ। ਉਹਨਾਂ ਨੇ ਆਂਵਲੇ ਦਾ ਜੂਸ, ਪਪੀਤੇ ਦੇ ਪੱਤਿਆਂ ਦਾ ਜੂਸ ਅਤੇ ਨਿੰਬੂ ਨਾਰੀਅਲ ਵਿੱਚ ਪਾ ਕੇ ਲੈਣ ਲਈ ਕਿਹਾ, ਜੋ ਇਲਾਜ ਬਹੁਤ ਵਧੀਆ ਅਤੇ ਕਾਰਗਰ ਰਿਹਾ। ਹੁਣ ਮੇਰੇ ਸੈੱਲ ਵੀ 1,10,000 ਹੋ ਗਏ ਅਤੇ ਬਿਲਕੁਲ ਠੀਕ ਠਾਕ ਹੈ। ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਜੇਕਰ ਡੇਂਗੂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਨੈਚੁਰਲ ਲਾਈਫ ਸਟਾਈਲ ਦੇ ਨਾਲ ਇਲਾਜ ਕੀਤਾ ਜਾਵੇ, ਜੋ ਕਿ ਬਹੁਤ ਵਧੀਆ ਅਤੇ ਕਾਰਗਰ ਹੈ। ਧੰਨਵਾਦ ਜੀ।